ਡਿਫੈਂਸ ਫੋਰਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਦੱਸ ਦਈਏ ਕਿ ਇਜ਼ਰਾਈਲ ਨੇ ਲਿਬਨਾਨ ਦੀ ਰਾਜਧਾਨੀ ਬੇਰੂਤ ਤੇ ਭਾਰੀ ਬੰਬਾਰੀ ਕੀਤੀ ਸੀ, ਜਿਸ ਦੇ ਵਿੱਚ ਹਿਜ਼ਬੁੱਲਾ ਦੇ ਹੈੱਡਕੁਆਟਰ ਤੇ ਇਜ਼ਰਾਈਲ ਨੇ ਬੰਬ ਸੁੱਟੇ ਸੀ ਤੇ ਹੁਣ ਹਿਜ਼ਬੁੱਲਾ ਦਾ ਚੀਫ ਨਸਰੱਲਾ ਮਾਰਿਆ ਗਿਆ, ਕਿਉਂਕਿ ਹਿਜ਼ਬੁੱਲਾ ਦਾ ਚੀਫ ਨਸਰੱਲਾ ਟਾਰਗੇਟ ਤੇ ਸੀ ਤੇ ਨਸਰੱਲਾ ਹਮਲੇ ਵਾਲੀ ਥਾਂ ਤੇ ਮੌਜੂਦ ਸੀ। ਹਾਲਾਂਕਿ ਦਾਵਾ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ। ਵੱਡੀ ਖਬਰ ਹੈ ਇਜ਼ਰਾਈਲੀ ਫੌਜ ਦੇ ਨਾਲ ਜੁੜੀ ਹੋਈ, ਹਿਜ਼ਬੁੱਲਾ ਦਾ ਚੀਫ ਨਸਰੱਲਾ ਮਾਰਿਆ ਗਿਆ। ਇਜ਼ਰਾਈਲੀ ਫੌਜ ਨੇ ਨਸਰੱਲਾ ਦੀ ਮੌਤ ਦਾ ਦਾਵਾ ਕਰ ਦਿੱਤਾ ਹੈ। ਇਜ਼ਰਾਈਲੀ ਡਿਫੈਂਸ ਫੋਰਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇਜ਼ਰਾਈਲ ਨੇ ਲਿਬਨਾਨ ਦੀ ਰਾਜਧਾਨੀ ਬੇਰੂਤ ਤੇ ਭਾਰੀ ਬੰਬਾਰੀ ਕੀਤੀ ਅਤੇ ਹਿਜ਼ਬੁੱਲਾ ਦੇ ਹੈੱਡਕੁਆਟਰ ਤੇ ਇਜ਼ਰਾਈਲ ਨੇ ਬੰਬ ਸੁੱਟੇ। ਹਿਜ਼ਬੁੱਲਾ ਦਾ ਚੀਫ ਨਸਰੱਲਾ ਟਾਰਗੇਟ ਤੇ ਸੀ ਤੇ ਨਸਰੱਲਾ ਹਮਲੇ ਵਾਲੀ ਥਾਂ ਤੇ ਮੌਜੂਦ ਸੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਨੀਰਜ ਕੁਮਾਰ ਫੋਨ ਲਾਈਨ ਤੇ ਮੌਜੂਦ ਨੇ। ਨੀਰਜ, ਕੀ ਅਪਡੇਟ, ਕੀ ਮਾਰਿਆ ਗਿਆ ਨਸਰੱਲਾ, ਕੀ ਆਫੀਸ਼ੀਅਲ ਜਾਣਕਾਰੀ? देखिए, बिल्कुल आगे अपने आधिकारिक तौर पे इसकी घोषणा कर दिया कि हसन नसरल्ला की हमले में मौत हुई है। देखिए, कल सेंट्रल हेडक्वार्टर पर हमला किया था हिजबुल्ला के, जो कि बेरूत में स्थित है और वहां हसन नसरल्ला मौजूद था। देखिए, एक महत्वपूर्ण बात न्यूज 18 इंडिया पंजाब के दर्शकों को बता दे कि आमतौर पे ऐसे हमले तभी किए जाते हैं जब आईडीएफ इस तरह के हमले को तभी अंजाम देते जब उनके पास पूरी इंफॉर्मेशन है। और इसका अंदाजा आपको इस बात से लगाया जा सकता है कि फोन पर खुद इजरायली प्रधानमंत्री नेतन्याहू मौजूद थे अमेरिका में, उनसे फोन पर अनुमति ली गई और इस हमले को अंजाम देने के लिए और हमला किया गया। कल तक आईडी अपने पुष्टि नहीं की थी, लेकिन अब से थोड़ी देर पहले पुष्टि की थी कि हसन नसरल्ला जो है अब दुनिया को आतंकित नहीं करेगा। कल जो सेंट्रल हेडक्वार्टर पे हमला हुआ था उसमें उसकी मौत हो गई है। ਬਿਲਕੁਲ, ਤਾਂ ਇਹ ਵੀ ਜੋ ਸਾਹਮਣੇ ਆ ਰਿਹਾ ਕਿ ਭਾਰੀ ਬੰਬਾਰੀ ਕੀਤੀ ਸੀ, ਹੈੱਡਕੁਆਟਰ ਤੇ ਅਟੈਕ ਕੀਤਾ ਤੇ ਉਸ ਵੇਲੇ ਨਸਰੱਲਾ ਉੱਥੇ ਹੀ ਮੌਜੂਦ ਸੀ। ਨੀਰਜ ਜੀ, ਬਿਲਕੁਲ, ਹਸਨ ਨਸਰੱਲਾ ਉਸਮੇ ਮੌਜੂਦ ਥਾ ਔਰ ਉਸਕੇ ਇਲਾਵਾ ਦੂਸਰੇ ਹਿਜ਼ਬੁੱਲਾ ਕੇ जो प्रमुख जो उनके ऑपरेशन को अंजाम देते थे वो लोग मौजूद थे। मिसाइल का जो हेड था वो मौजूद था, तो बहुत सारे लोग मौजूद थे। लेकिन सबसे अहम बात यह है कि हसन नसरल्ला के मौत की पुष्टि अब से 11 मिनट पहले आईडीएफ ने की है और ये साफ कर दिया कि हसन नसरल्ला अब इस दुनिया में मौजूद नहीं। तो बहुत धन्यवाद नीरज इस पूरी अपडेट दे लई। ता मारिया गया ए हिजबुल्ला दा चीफ नसरल्ला ਤੇ ਇਜ਼ਰਾਈਲੀ ਫੌਜ ਦੇ ਵੱਲੋਂ ਇਸ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਵੱਡੀ ਖਬਰ ਹੈ ਕਿਉਂਕਿ ਲਗਾਤਾਰ ਜੋ ਅੱਤਵਾਦੀਆਂ ਦੇ ਵੱਲੋਂ ਜੋ ਹਿੰਸਾ ਫੈਲਾਈ ਜਾ ਰਹੀ ਸੀ ਉਸ ਨੂੰ ਲੈ ਕੇ ਐਕਸ਼ਨ ਜਿਹੜਾ ਕੀਤਾ ਜਾ ਰਿਹਾ ਸੀ ਇਜ਼ਰਾਈਲੀ ਫੌਜ ਦੇ ਵੱਲੋਂ, ਤੇ ਉਸ ਦੇ ਵਿੱਚ ਹੁਣ ਹਿਜ਼ਬੁੱਲਾ ਦਾ ਚੀਫ ਨਸਰੱਲਾ ਮਾਰਿਆ ਗਿਆ। ਇਜ਼ਰਾਈਲੀ ਫੌਜ ਦੇ ਵੱਲੋਂ ਨਸਰੱਲਾ ਦੀ ਮੌਤ ਦਾ ਦਾਅਵਾ ਕੀਤਾ ਗਿਆ ਹੈ। ਇਜ਼ਰਾਈਲੀ ਡਿਫੈਂਸ ਫੋਰਸ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਇਜ਼ਰਾਈਲ ਨੇ ਲਿਬਨਾਨ ਦੀ ਰਾਜਧਾਨੀ ਬੇਰੂਤ ਤੇ ਬੰਬਾਰੀ ਕੀਤੀ ਤੇ ਹਿਜ਼ਬੁੱਲਾ ਦੇ ਹੈੱਡਕੁਆਟਰ ਤੇ ਹੀ ਬੰਬ ਸੁੱਟੇ ਗਏ ਸਨ। ਹਿਜ਼ਬੁੱਲਾ ਦਾ ਚੀਫ ਨਸਰੱਲਾ ਟਾਰਗੇਟ ਤੇ ਸੀ ਤੇ ਨਸਰੱਲਾ ਹਮਲੇ ਵਾਲੀ ਥਾਂ ਤੇ ਮੌਜੂਦ ਸੀ, ਜਿਸ ਤੋਂ ਬਾਅਦ ਭਾਰੀ ਬੰਬਾਰੀ ਦੇ ਵਿੱਚ ਮਾਰਿਆ ਗਿਆ ਹੈ ਤੇ ਨਸਰੱਲਾ ਦੀ ਮੌਤ ਹੋ ਗਈ ਹੈ। ਹਿਜ਼ਬੁੱਲਾ ਦਾ ਚੀਫ